ਸਾਦੀਆਂ ਮੈਂ ਆਈ ਤੇਰੇ ਵੇੜੇ ਤੂੰ ਤੇ ਦੇ ਮੈਨੂੰ ਲਾ ਲਿਆ ਮੈਨਾ ਅੱਜ ਤਾਰ ਮੇਰੇ ਬਖਤਾਂ ਦੇ ਵੇੜੇ ਅੱਜ ਤਾਰ ਮੇਰੇ ਬਖਤਾਂ ਦੇ ਵੇੜੇ ਤੂੰ ਤੇ ਦੇ ਮੈਨੂੰ ਲਾ ਲਿਆ ਮੈਨਾ ਯਾ ਅੱਲਾ ਇਸ ਮਹਿਫਲ ਦੇ ਵਿੱਚ ਹਜ਼ੂਰ ਦੀ ਮਿਲਾਦ ਜੇਕਰ ਕੋਈ ਬੇ ਔਲਾਦ ਬੈਠਾ ਹੈ ਬਸ਼ਮੂਲ ਮੇਰੇ ਅੱਲਾ ਹਜ਼ੂਰ ਦੀ ਅੰਮੀ ਦੇ ਜ਼ਿਕਰ ਦਾ ਸਦਕਾ ਅੱਲਾ ਉਸਨੂੰ ਔਲਾਦ ਨਰੀਨਾ ਤਾ ਫਰਮਾਏ ਦੇ ਦੇ ਮੈਨੂੰ ਲਾਲ ਅਮਨਾ ਇਹ ਸਵਾਲ ਹੈ ਹੁਣ ਅਗਲਾ ਸ਼ੇਰ ਹੈ ਸ਼ਾਹ ਜੀ ਤਵਜੋ ਕਰਨਾ ਤਰਾ ਅੰਮਾ ਹਲੀਮਾ ਕਹਿਣ ਲੱਗੀਆਂ ਅਗਰ ਮੈਂ ਤੁਹਾਡਾ ਲਾਲ ਲੈ ਗਈ ਤੇ ਮੈਂ ਦੱਸਾਂ ਕਿਵੇਂ ਖਿਦਮਤ ਕਰਾਂਗੀ ਜੀ ਕਿਵੇਂ ਕਰੋਗੇ ਅੰਮਾ ਕਹਿਣ ਲੱਗੀਆਂ ਇਹਦੇ ਨਾਲ ਨਾਲ ਵਿਹੜੇ ਵਿੱਚ ਘੁੰਮਾਂਗੀ ਇਹਦੇ ਨਾਲ ਨਾਲ ਵਿਹੜੇ ਵਿੱਚ ਘੁੰਮਾਂਗੀ ਸੁਬਹ ਸ਼ਾਮ ਇਹਦੇ ਮੁਖੜੇ ਨੂੰ ਚੁੰਮਾਂਗੀ ਸੁਬਹ ਸ਼ਾਮ ਇਹਦੇ ਮੁਖੜੇ ਨੂੰ ਚੁੰਮਾਂਗੀ ਜਦੋਂ ਚੁੰਮਾਂਗੀ ਤਾਂ ਕੀ ਹੋਏਗਾ ਫਿਰ ਅਜ਼ਲਾਂ ਦੇ ਲੱਥਣੇ ਥੱਕੇ ਫਿਰ ਅਜ਼ਲਾਂ ਦੇ ਤੂੰ ਸ਼ਾਮ ਨੂੰ ਪੁੱਤਰ ਦਾ ਮੂੰਹ ਚੁੰਮਣਾ ਹੈ ਸਾਰਾ ਦਿਨ ਮਜ਼ਦੂਰੀ ਕਰਨਾ ਹੈ ਸ਼ਾਮੀ ਆਪਣੇ ਬੇਟੇ ਦਾ ਮੂੰਹ ਚੁੰਮ ਕੇ ਥਕਾਵਟ ਤੋਂ ਲਾਹ ਲੈਣਾ ਹੈ ਤੇ ਹਲੀਮਾ ਮੁਹੰਮਦ ਚਿਹਰਾ ਚੁੰਮਦੀ ਹੋਵੇਗੀ ਤੇ ਕੀ ਹੋਏਗਾ ਹਾਂ ਫਿਰ ਅਜ਼ਲਾਂ ਦੇ ਲੱਥਣੇ ਥਕੇੜੇ ਤੂੰ ਦੇ ਦੇ ਮੈਨੂੰ ਲਾ ਲਿਆ ਮੈਨਾ ਕਹਿੰਦੀ ਸਾਦੀਆਂ ਮੈਂ ਆਈ ਤੇਰੇ ਵੇੜੇ ਤੂੰ ਦੇ ਦੇ ਮੈਨੂੰ ਲਾ ਲਿਆ ਮੈਨਾ ਕਹਿੰਦੀ ਸਾਦੀਆਂ ਮੈਂ ਆਈ ਤੇਰੇ ਵੇੜੇ ਇਹਦੇ ਨਾਲ ਨਾਲ ਵਿਹੜੇ ਵਿੱਚ ਘੁੰਮਾਂਗੀ ਸੁਬਹ ਸ਼ਾਮ ਇਹਦੇ ਮੁਖੜੇ ਨੂੰ ਚੁੰਮਾਂਗੀ ਫਿਰ ਅਜ਼ਲਾਂ ਦੇ ਲੱਥਣੇ ਥਕੇ ਵਾਹ ਵਾਹ ਫਿਰ ਅਜ਼ਲਾਂ ਮੈਂ ਉਹਦੇ ਕਮਰੇ 'ਚ ਬੈਠਾ ਸਾਂ ਅਤੇ ਮੇਰਾ ਇੱਕ ਦੋਸਤ ਮੈਨੂੰ ਕਹਿ ਰਿਹਾ ਸੀ ਕਿ ਤੁਹਾਨੂੰ ਆਕਮ ਸਾਹਿਬ ਤੁਹਾਨੂੰ ਸਰੈਕੀ ਆਉਂਦੀ ਹੈ ਮੈਂ ਕਿਹਾ ਮੈਨੂੰ ਇੰਨੀ ਤਾਂ ਨਹੀਂ ਆਉਂਦੀ ਪਰ ਮੈਨੂੰ ਸਮਝ ਆ ਜਾਂਦੀ ਵੀ ਕੀ ਕਹਿ ਰਿਹਾ ਇੰਨੀ ਮੁੱਦਤ ਤਾਂ ਮੈਂ ਸਰੈਕੀ ਬੈਲਟ ਨੂੰ ਸੁਣਾ ਰਿਹਾ ਕੁਛ ਨਾ ਕੁਛ ਮੈਨੂੰ ਵੀ ਸਮਝ ਆ ਜਾਂਦੀ ਹੈ ਹੁਣ ਲਫ਼ਜ਼ ਥਕੇੜੇ ਵਿਹੜੇ ਬੇੜੇ ਇਹ ਉਸਕਾ ਕਾਫੀਆ ਹੈ ਸ਼ਾਇਰ ਹਜ਼ਰਾਤ ਸਮਝੇਗਾ ਮੈਂ ਕਿਆ ਪੜ੍ਹ ਰਹਾ ਥੋੜ੍ਹੀ ਬਹੁਤੀ ਸ਼ਾਇਰੀ ਸੇ ਜੋ ਪਿਆਰ ਕਰਦੇ ਹਾਂ ਇਹ ਕਾਫੀਆ ਇਸਕਾ ਚੱਲ ਰਿਹਾ ਕਹਿੰਦੀ ਸਾਦੀਆਂ ਮੈਂ ਆਈ ਤੇਰੇ ਵਿਹੜੇ ਅੱਜ ਤਾਰ ਮੇਰੇ ਬਖਤਾਂ ਦੇ ਵਿਹੜੇ ਹਾਂਜੀ ਫਿਰ ਉਹਨੇ ਕਿਹਾ ਵੀ ਫਿਰ ਅਜ਼ਲਾਂ ਦੇ ਲੱਥਣੇ ਥਕੇੜੇ ਆਪ ਇੱਕ ਮਜ਼ਾ ਲੈਣਾ ਉਹ ਭਾਵੇਂ ਸਰੈਕੀ ਬੈਲਟਾਂ ਤਲਕ ਰੱਖਦਾ ਅਤੇ ਭਾਵੇਂ ਜਨੂਬੀ ਪੰਜਾਬ ਦਾ ਅਤੇ ਭਾਵੇਂ ਸ਼ੁਮਾਲੀ ਪੰਜਾਬ ਦਾ ਬੰਦਾ ਉਹਨੇ ਇੱਕ ਮਜ਼ਾ ਲੈਣਾ ਹੈ ਅੰਮਾ ਕੀ ਕਹਿ ਰਹੀ ਹੈ ਇਹ ਕਾਫੀਆ ਚੱਲ ਰਿਹਾ ਅੰਮਾ ਕਹਿਣ ਲੱਗੀਆਂ ਮੇਰੀ ਨਜ਼ਰਾਂ 'ਚ ਕੱਲ ਜੋ ਹਸੀਨ ਸਨ ਜਿਹੜੇ ਦੁਨੀਆ ਤੇ ਬੜੇ ਮਾਜਬੀਨ ਸਨ ਅੱਜ ਮੇਰੇ ਲਈ ਉਹ ਕੌਣ ਤੇਨੇ ਕਿਹੜੇ ਅੱਜ ਮੇਰੇ ਲਈ ਉਹ ਕੌਣ ਤੇਨੇ ਕਿਹੜੇ ਤੂੰ ਦੇ ਦੇ ਮੈਨੂੰ ਲਾ ਲਿਆ ਮੈਨਾ ਕਹਿੰਦੀ ਸਾਦੀਆਂ ਮੈਂ ਆਈ ਤੇਰੇ ਵੇੜੇ ਕਹਿੰਦੀ ਸਾਦੀਆਂ ਮੈਂ ਆਈ ਤੇਰੇ